ਜੀ ਹੋ ਗਈ ਸਾਫ ਸਫਾਈ ਹੋ ਗਈ ਤੇ ਆਲੇ ਫੜ ਕੇ ਸਮਾਨ ਰੱਖ ਫ੍ਰਿਜ ਦੇ ਵਿੱਚ ਹੈ ਅੱਛਾ ਆਹੋ ਆ ਖਾਣ ਪੀਣ ਵਾਲਾ ਥੋੜਾ ਜਿਹਾ ਸਮਾਨ ਆ ਠੀਕ ਆ ਆ ਤੂੰ ਫੋਨ ਆਇਆ ਤੈਨੂੰ ਦਾ ਹੁਣੇ ਪਹੁੰਚਣ ਵਾਲੇ ਕਹਿੰਦੇ ਆਪਾਂ ਪਹੁੰਚਾ ਚੱਲ ਠੀਕ ਹੈ ਕੋਈ ਗੱਲ ਨਹੀਂ ਆਹੋ ਕਰ ਲੈ ਜੀ ਚੱਲ ਕਰ ਲੈ ਫਿਰ ਹੈ ਠੀਕ ਆ ਕਿੰਨਾ ਚਾਣਾ ਵਿੱਕੀ ਨੂੰ ਕਿ ਮੇਰੀ ਭੈਣ ਰੱਖੜੀ ਬੰਨਣ ਆਉਂਦੀ ਆ ਇੱਕ ਮੈਂ ਆਵਾਂ ਜਿਹਦੀ ਭਾਬੀ ਮੇਰੇ ਭਰਾ ਨੂੰ ਰੱਖੜੀ ਨਹੀਂ ਬੰਨਣ ਦਿੰਦੀ ਕਿੰਨਾ ਚਾਅ ਹੁੰਦਾ ਨਾ ਆਪਣੇ ਭੈਣ ਭਰਾ ਦਾ ਪਰ ਭਾਬੀ ਵੀ ਨਾ ਮਿਲਣ ਹੀ ਨਹੀਂ ਦਿੰਦੀ ਭਰਾ ਨੂੰ ਲੈ ਬੱਲੇ ਭੈਣ ਆ ਗਈ ਸਤਿ ਸ਼੍ਰੀ ਅਕਾਲ ਭੈਣ ਸਤਿ ਸ਼੍ਰੀ ਅਕਾਲ ਭਾਜੀ ਸਤਿ ਸ਼੍ਰੀ ਅਕਾਲ ਮਾਸੀ ਸਤਿ ਸ਼੍ਰੀ ਅਕਾਲ ਕਿੱਦਾਂ ਠੀਕ ਠਾਕ ਵਧੀਆ ਵਧੀਆ ਤੁਹਾਡੀ ਵੇਟ ਹੋਣ ਡੀ ਹੋਣ ਦੀ ਆਜੋ ਆਜੋ ਇੱਧਰ ਅੰਦਰ ਬੈਨੇ ਆ ਅਸੀਂ ਆ ਚਲੋ ਬਹੁਤ ਹੀ ਮੈਂ ਪ੍ਰੀਤ ਨੂੰ ਦੱਸਦਾ ਨਾਲ ਪਾਣੀ ਲੈ ਕੇ ਆਵਾਂ ਠੀਕ ਆ ਭਾਜੀ ਹੋਰ ਫਿਰ ਬਸ ਵਧੀਆ ਭਾਜੀ ਸਵੇਰ ਦੀ ਵੇਟ ਕਰਨ ਡਿਆ ਮੈਂ ਤੇਰੀ ਤੁਹਾਨੂੰ ਪਤਾ ਮੈਂ ਕਿੱਦਾਂ ਦੀ ਵੇਟ ਕਰਦੀ ਪਈ ਆ ਮੌਕੇ ਵਾਸਤੇ ਮੰਮਾ ਨੂੰ ਪੁੱਛੋ ਮੈਂ ਬਹੁਤ ਐਕਸਾਈਟਿਡ ਸੀ ਚੱਲ ਵੇਟ ਤੇ ਕਰਨ ਦੀ ਇਹ ਵੀ ਗੱਲ ਦੀ ਤਿਆਰੀਆਂ ਕਰਨ ਦੇ ਹੀ ਆ ਕੇ ਸਤਿ ਸ਼੍ਰੀ ਅਕਾਲ ਮਾਸੀ ਜੀ ਸਤਿ ਸ਼੍ਰੀ ਅਕਾਲ ਹੋਰ ਕੀ ਹਾਲ ਚਾਲ ਜੀ ਬਸ ਵਧੀਆ ਵਧੀਆ ਪ੍ਰੀਤ ਤੁਸੀਂ ਸੁਣਾਓ ਕੀ ਹਾਲ ਚਾਲ ਨੇ ਆਪਣੇ ਬਹੁਤ ਵਧੀਆ ਹੋਰ ਕਿੱਦਾਂ ਸਿਹਤਾਂ ਸੁਤਾ ਠੀਕ ਆ ਹਾਂਜੀ ਹਾਂਜੀ ਸਭ ਵਧੀਆ ਠੀਕ ਠਾਕ ਵਿੱਕੀ ਬੜੇ ਚੱਲੀ ਤੇਰੀ ਵੇਟ ਕਰਨੀ ਸੀ ਕਦੋਂ ਆਉਂਦੀ ਕਦੋਂ ਆਉਂਦੀ ਅੱਜ ਲੇਟ ਹੋ ਗਈ ਵੀ ਪਿਆਰ ਹੀ ਆ ਫਿਰ ਹੈਨਾ ਭਾਜੀ ਆਹ ਤੇ ਹੋਰ ਮੈਨੂੰ ਪਤਾ ਹਰ ਸਾਲ ਮੇਰੀ ਭੈਣ ਨੇ ਟਾਈਮ ਨਾਲ ਪਹੁੰਚਣਾ ਹੁੰਦਾ ਚਲੋ ਮੈਂ ਨਾ ਹੁਣ ਚਾਹ ਬਣਾਵਾ ਨਹੀਂ ਨਹੀਂ ਪਹਿਲੋ ਵੀਰੇ ਦੇ ਰੱਖੜੀ ਬੰਨ ਦਿੰਦੇ ਆ ਭਾਬੀ ਚਾਹ ਰਹਿੰਦੇ ਬਾਅਦ ਚ ਪੀਵਾਂਗੇ ਚਲੋ ਠੀਕ ਹੈ ਬਸ ਹਾਂਜੀ ਹੁਣ ਚੱਲ ਰੱਖਿਆ ਫਿਰ ਭਾਂਡੇ ਹੁਣ ਨਹੀਂ ਇਹਨਾਂ ਕੋ ਵੇਟ ਹੋਣਾ ਪਹਿਲੋ ਰੱਖੜੀ ਇਹ ਵੀ ਗੱਲ ਹੈਗੀ ਪੂਰਾ 1 ਸਾਲ ਵੇਟ ਕਰੀ ਦੀ ਆ ਉਹੀ ਨਾ ਇਹ ਮੌਕੇ ਲਈ ਪੂਰਾ ਸਾਲ ਵੇਟ ਕਰੀ ਦੀ ਆ ਕੱਲ ਦੇ ਮੈਂ ਕਦੀ ਬਾਜ਼ਾਰ ਕਦੀ ਕਿਤੇ ਮੈਂ ਕਿਹਾ ਵੀਰੇ ਆ ਕੋਣ ਮੋਰਚਾ ਮਾਰ ਗਿਆ ਪਹਿਲਾਂ ਇਹ ਤਾਇਆ ਜੀ ਦੀ ਬੇਟੀ ਆਈ ਸੀ ਅੱਛਾ ਅੱਛਾ ਐਰਕਾ ਉਹਨਾਂ ਨੇ ਪਹਿਲਾਂ ਮੋਰਚਾ ਮਾਰ ਲਿਆ ਠੀਕ ਆ ਠੀਕ ਆ ਉਹ ਵੀ ਮੈਨੂੰ ਲੱਗਦਾ ਬਹੁਤ ਐਕਸਾਈਟਿਡ ਸੀ ਤਾਇਆ ਛੇਤੀ ਛੇਤੀ ਆ ਗਏ ਇਹ ਵੀ ਦਿਨ ਬਹੁਤ ਸਪੈਸ਼ਲ ਹੁੰਦਾ ਭੈਣਾਂ ਤੇ ਵੀਰਾਂ ਵਾਸਤੇ ਕਿਸੇ ਕਿਸੇ ਨੇ ਮੌਕਾ ਮਿਲਦਾ ਰੱਖੜੀ ਬੰਨਣ ਦਾ ਵੀ ਆਹੋ ਇਹ ਗੱਲ ਤਾਂ ਤੇਰੀ ਸਹੀ ਪ੍ਰੀਤ ਤੂੰ ਰੱਖੜੀ ਬੰਨਾ ਹੀ ਆਪਣੇ ਭਰਾ ਨੂੰ ਨਹੀਂ ਮਾਸੀ ਜੀ ਉਹ ਇੱਥੇ ਹੈ ਨਹੀਂ ਆ ਉਹ ਕਿਤੇ ਗਿਆ ਹੋਇਆ ਹਾਂਜੀ ਠੀਕ ਆ ਕੀ ਕਰਦੇ ਭਾਜੀ ਰਹਿਣ ਦਿਓ ਪਲੀਜ਼ ਪੈਸੇ ਕਿਉਂ ਰਹਿਣ ਕਿਉਂ ਦੋ ਕੋਈ ਨਾ ਤੁਹਾਨੂੰ ਪਤਾ ਉਹਦਾ ਹੀ ਚਾਅ ਉਹ ਹੁੰਦਾ ਯਾਰ ਰਹਿਣ ਨਹੀਂ ਨਹੀਂ ਇਹ ਪਿਆਰ ਹੁੰਦਾ ਨੂੰ ਰੱਖ ਲਾ ਇਹ ਵਾਲਾ ਪਿਆਰ ਨਾ ਕਿਸਮਤ ਵਾਲਿਆਂ ਨੂੰ ਹੀ ਮਿਲਦਾ ਹੈ ਚੱਲ ਫਿਰ ਬਣਾ ਚਾਹ ਪਾਣੀ ਹਾਂਜੀ ਵਿੱਕੀ ਪ੍ਰੀਤ ਬੜੀ ਚੁੱਪ ਜੀ ਕਰਕੇ ਬੈਠੀ ਸੀਗੀ ਕੀ ਗੱਲ ਕੋਈ ਗੱਲ ਹੋਈ ਆ ਗੱਲ ਕੀ ਹੋਣੀ ਆ ਹਾਂ ਮੈਂ ਤੁਹਾਨੂੰ ਦੱਸਦਾ ਸਾਰੀ ਗੱਲ ਕੀ ਹੋਈ ਆ ਅੱਛਾ ਇਹਦੀ ਜਿਹੜੀ ਭਾਬੀ ਆ ਇਹਦੀ ਮੇਰੀ ਗੱਲ ਸੁਣ ਲਓ ਹੁਣ ਧਿਆਨ ਨਾਲ ਰੱਖੜੀਆਂ ਆਉਣ ਡਈਆਂ ਵਾ ਤੇ ਆਪਣੀਆਂ ਭੈਣਾਂ ਨੂੰ ਫੋਨ ਕਰਦਾ ਵੀ ਬਿਲਕੁਲ ਨਹੀਂ ਇੱਥੇ ਆਉਣ ਦੀ ਲੋੜ ਆ ਜਾਂਦੀਆਂ ਅੱਗੜ ਪਿਛੜ ਪੈਸੇ ਗਰਾਉਣ ਨਹੀਂ ਤੇ ਹੁਣ ਰਿਸ਼ਤਾ ਰੱਖੜੀ ਦੇ ਭੈਣ ਭਰਾ ਹੁੰਦਾ ਤੇ ਭੈਣਾਂ ਨਹੀਂ ਆਉਣਾ ਵਾ ਬਸ ਮੈਂ ਸਮਝਾਤਾ ਵਾ ਵੀ ਨਹੀਂ ਆਉਣੀਆਂ ਚਾਹੀਦੀਆਂ ਮੈਂ ਵੀ ਕਿਤੇ ਜਾਣਾ ਵਾ ਉਦਣ ਸਮਝ ਲੱਗ ਗਈ ਆ ਨਾ ਤੇ ਹੁਣੇ ਮੇਰੇ ਸਾਹਮਣੇ ਫੋਨ ਕਰ ਦਿਓ ਕਰ ਦਿੰਦੀ ਹੈਲੋ ਸਤਿ ਸ਼੍ਰੀ ਅਕਾਲ ਠੀਕ ਠਾਕ ਹਾਂ ਵਧੀਆ ਵਧੀਆ ਅੱਛਾ ਆਉਣ ਲੱਗੀਆਂ ਸੀ ਉਹਨੇ ਮੈਂ ਤਾਂ ਹੀ ਫੋਨ ਕੀਤਾ ਸੀ ਨਾ ਆਏ ਉਹ ਅਸੀਂ ਘਰ ਨਹੀਂ ਹੋਣ ਭਾਬੀ ਜੀ ਨੇ ਜਾਣਾ ਵੀ ਚੱਲ ਕੋਈ ਨਹੀਂ ਅੱਗੋਂ ਪਿੱਛੋਂ ਆ ਜਾਓ ਤੁਸੀਂ ਚੱਲ ਠੀਕ ਚੰਗਾ ਆਪਦੇ ਨੇ ਮਿੰਨਾ ਗਿੱਲਾਂ ਨੇ ਮੈਨੂੰ ਕਿ ਰਿਸ਼ਤੇਦਾਰਾਂ 'ਚ ਬਹਿਣ ਚੁੱਕਣ ਛੱਡਿਆ ਨੇ
हेलो सासी का मम्मी जी सासी का की हाल ने हां जी हां जी हाल चाल वधिया तुसी दसो वधिया अपना भी किद्दा फिर की रखड़ी दा रखड़ी दा पुत की दसा ਭਰਜਾਈ ਤੇਰੀ ਨੇ ਤੇ ਰਘਬੀਰ ਕੋਲੋਂ ਫੋਨ ਕਰਾਤਾ ਦੂਜੀਆਂ ਭੈਣਾਂ ਨੂੰ ਵੀ ਨਾ ਆਇਓ ਰੱਖੜੀ ਲੈ ਕੇ ਐਤਕੀ ਫੇਰ ਇਦਾਂ ਇਦਾਂ ਕਰ ਲਿਆ ਵਾ ਫੇਰ ਉਦਾਂ ਹੀ ਕਰ ਦਿੱਤਾ ਉਹਨੇ ਹਾਏ ਮੰਮੀ ਭਾਬੀ ਕੀ ਕਰਦੀ ਆ ਜੀ ਤੇ ਕਰਦਾ ਹੀ ਆ ਨਾ ਰੱਖੜੀ ਬੰਨਣ ਨੂੰ ਵੀਰ ਦੇ ਕਰਦਾ ਤੇ ਹੈਗਾ ਜੀ ਪਰ ਹੁਣ ਕੀ ਪਤਾ ਇਹਦੀ ਮੱਤ ਕਿੱਦਾਂ ਦੀ ਆ ਤੇ ਮੰਮੀ ਵੀਰ ਕੁਛ ਨੀ ਕਹਿੰਦਾ ਗਾੜੀ ਨੂੰ ਨਾ ਕਹਿਣਾ ਕੀ ਆ ਜੋ ਕਹਿੰਦੀ ਆ ਉਦਾਂ ਹੀ ਮੰਨੀ ਜਾਣੀ ਤੇ ਤੁਹਾਨੂੰ ਰੋਟੀ ਪਾਣੀ ਦਾ ਕਿੱਦਾਂ ਰੋਟੀ ਪਾਣੀ ਤੈਨੂੰ ਪਤਾ ਹੀ ਆ ਮੈਨੂੰ ਕਿਹੜਾ ਟਾਈਮ ਨਾਲ ਰੋਟੀ ਟੁੱਕ ਮਿਲਦਾ ਆ ਮੰਮੀ ਸੱਚੀ ਇੰਨਾ ਦੁੱਖ ਲੱਗਦਾ ਨਾ ਸੁਣ ਸੁਣ ਕੇ ਦੁੱਖ ਤੇ ਫੇਰ ਪੁੱਤ ਲੱਗਣਾ ਹੀ ਆ ਹੋਰ ਕੀ ਸਾਰੇ ਹੁਣ ਇੱਥੇ ਆਉਂਦੇ ਜਾਂਦੇ ਆ ਇੱਥੇ ਤੈਨੂੰ ਨੇ ਵੀ ਆਉਣਾ ਵਾ ਤੇ ਸਾਰੇ ਨੂੰ ਕਿ ਇੰਨਾ ਚਾਅ ਆ ਨਾ ਮੇਰਾ ਵੀ ਬੜਾ ਜੀ ਕਰਦਾ ਕਿ ਮੈਂ ਵੀ ਰੱਖੜੀ ਬੰਨਾਂ ਕਿੰਨਾ ਹੀ ਚਿਰ ਹੋਇਆ ਕਿਤੇ ਰੱਖੜੀ ਬੰਨਿਆਂ ਨੂੰ ਚੱਲ ਵੇਖ ਲਾ ਤੂੰ ਆਪਣੀ ਮਰਜ਼ੀ ਆ ਜਾ ਨਹੀਂ ਤੇ ਜ਼ਬਰਦਸਤੀ ਆ ਜਾ ਤੂੰ ਮੰਮੀ ਫਿਰ ਜੋ ਅਗਲੀ ਗੱਲਾਂ ਕਰੂੰਗੀ ਘਰੋਂ ਕੱਢੂਗੀ ਫਿਰ ਚੰਗੇ ਰਵਾਂਗੇ ਫਿਰ ਤੁਹਾਨੂੰ ਵੀ ਤੰਗ ਕਰੂੰਗੀ ਵੇਖੀ ਜਾਊ ਫਿਰ ਜੋ ਕਰੂਗੀ ਚਲੋ ਕੋਈ ਗੱਲ ਨਹੀਂ ਫਿਰ ਚੰਗਾ ਫਿਰ ਚੰਗਾ ਭਾਬੀ ਵੀ ਨਾ ਐਡੀ ਭੈੜੀ ਆ ਨਾ ਕਿਤੇ ਆਪ ਮੇਰੇ ਨਾਲ ਵਰਤਣਾ ਨਹੀਂ ਕਹਿੰਦੇ ਜੇ ਕਿਸੇ ਨੂੰ ਨਹੀਂ ਵਰਤਣ ਜਾਣਾ ਹੁੰਦਾ ਚੱਲ ਕੋਈ ਗੱਲ ਨਹੀਂ ਤੁਸੀਂ ਨਾ ਹੁਣ ਫਿਕਰ ਕਰੋ ਐਵੇਂ ਉਹੀ ਨਾ ਇਹ ਵੇਖ ਰੱਖੜੀ ਲੈ ਕੇ ਹੁੰਦੀ ਆ ਤੇ ਪ੍ਰੀਤੀ ਕਿੰਨੀ ਖੁਸ਼ ਹੁੰਦੀ ਆ ਕਿ ਨਹੀਂ ਉਹੀ ਨਾ ਆਹੋ ਤੇ ਹੋਰ ਕੋਈ ਉਹ ਆ ਜਿਹੜੀ ਉਹ ਬੰਨਣ ਹੀ ਨਹੀਂ ਦੇਣ ਡਈ ਇਹ ਤਾਂ ਹੁਣ ਉਹਨੂੰ ਚਾਹੀਦਾ ਆ ਨਾ ਮੈਨੂੰ ਤੇ ਇਹ ਸਮਝ ਨਹੀਂ ਆਉਣ ਡਈ ਵੀ ਚੱਲ ਜੇ ਕਿਸੇ ਦਾ ਨਾ ਹੋਏ ਉਹ ਤੇ ਬੰਦੇ ਨੂੰ ਸਬਰ ਹੋ ਜਾਂਦਾ ਵੀ ਸਾਡਾ ਭਰਾ ਨਹੀਂ ਹੈਗਾ ਸਾਰਾ ਕੁਛ ਹੁੰਦਿਆਂ ਹੋਇਆ ਵੀ ਭਰਾ ਭਰਜਾਈ ਦੇ ਜੇ ਇੱਦਾਂ ਦਾ ਕੰਮ ਹੋਏ ਵੀ ਉਹ ਰੋਕਣ ਤੇ ਨਾ ਰੱਖੜੀ ਬੰਨਣ ਦੇਣ ਤੇ ਫਿਰ ਹਨਾ ਕਿੰਨਾ ਔਖਾ ਆ ਇਹਦੇ ਵਾਸਤੇ ਕਿੱਦਾਂ ਹਨਾ ਵੇਖ ਕੇ ਨਹੀਂ ਉਹ ਚੀਜ਼ਾਂ ਹਨਾ ਰਿਹਾ ਜਾਂਦਾ ਹੈਗਾ ਕਿਉਂਕਿ ਭੈਣਾਂ ਦਾ ਭਰਾਵਾਂ ਨਾਲ ਅਲੱਗ ਹੀ ਪਿਆਰ ਹੁੰਦਾ ਆ ਉਹ ਵੀ ਨਾ ਤੇ ਉਹ ਚੀਜ਼ ਕਿੰਨਾ ਉਹ ਮਨ 'ਚ ਸੋਚਣ ਡਈ ਆ ਕਿੰਨਾ ਉਹ ਵਿਚਾਰੀ ਹਨਾ ਸਾਡੇ ਵਾਸਤੇ ਉਹ ਖੁਸ਼ ਵੀ ਹੋਣ ਡਈ ਆ ਤੇ ਉਦਾਸ ਵੀ ਆ ਉਹ ਉਹੀ ਨਾ ਇਹ ਚੀਜ਼ਾਂ ਵੇਖ ਕੇ ਤਾਂ ਖੁਸ਼ ਹੋਣ ਡਈ ਆ ਕਿ ਮੇਰੀ ਭੈਣ ਰੱਖੜੀ ਲੈ ਕੇ ਆਈ ਆ ਪਰ ਉਹ ਆਪ ਨਹੀਂ ਜਾ ਸਕਦੀ ਨਾ ਉਹਦੀਆਂ ਦੋ ਭੈਣਾਂ ਜਾ ਸਕਦੀਆਂ ਆ ਉਹਨਾਂ ਨੂੰ ਤਾਂ ਉੱਥੇ ਉਹ ਜਾਣ ਨਹੀਂ ਦਿੰਦੀ ਹੈਗੀ ਵੱਖਰੀ ਗੱਲ ਆ ਬਾਕੀ ਇਹਦੀ ਜਿਹੜੀ ਮੰਮੀ ਆ ਉੱਥੇ ਨਾ ਹੀ ਉਹਨੂੰ ਵੀ ਘਰ ਦੇ ਵਿੱਚ ਐਂ ਅੱਡ ਵਾਂਗ ਹੀ ਰੱਖਦੀ ਆ ਉਹ ਇਹੋ ਜਿਹਾ ਤਾਂ ਵਿਹਾਰ ਕਰਦੀ ਭਾਬੀ ਇਹਦੀ ਬਹੁਤ ਇਹ ਤਾਂ ਔਖਾ ਆ ਸੱਚੀ ਚੱਲ ਕੋਈ ਗੱਲ ਨਹੀਂ ਮੇਰੀ ਗੱਲ ਸੁਣੋ ਤੁਸੀਂ ਇਹ ਨਾ ਦੋਵੇਂ ਜਾਣੇ ਫਿਕਰ ਨਾ ਕਰੋ ਕਿਸੇ ਵੀ ਗੱਲ ਦਾ ਚੰਗਾ ਅਤੇ ਨਾ ਟੈਨਸ਼ਨ ਹੀ ਲਓ ਕਿਸੇ ਗੱਲ ਦੀ ਕੋਈ ਨਹੀਂ ਚਲੋ ਕੋਈ ਨਹੀਂ ਵੇਖ ਲਓ ਹਾਂ ਨਹੀਂ ਮੈਂ ਗੱਲ ਨਾ ਕਰਦੀ ਹਾਂ ਕੋਈ ਨਾ ਪ੍ਰੀਤ ਇੱਧਰ ਆ ਮੇਰੀ ਗੱਲ ਸੁਣ ਹਾਂ ਇੱਥੇ ਬਹਿ ਮੇਰਾ ਪੁੱਤ ਹਾਂਜੀ ਵੇਖ ਮੇਰਾ ਪੁੱਤ ਮੈਨੂੰ ਨਾ ਸਾਰੀ ਗੱਲ ਵਿੱਕੀ ਨੇ ਦੱਸ ਦਿੱਤੀ ਆ ਅਤੇ ਤੂੰ ਨਾ ਆਪਣਾ ਉਹ ਚੀਜ਼ ਭੁੱਲ ਜਾ ਕੇ ਤੇਰੀ ਭਰਜਾਈ ਇੱਦਾਂ ਕਰਦੀ ਬੜਾ ਦੁੱਖ ਲੱਗਦਾ ਇਹ ਚੀਜ਼ ਇਹ ਚੀਜ਼ ਸੁਣ ਕੇ ਹੈ ਨਾ ਅਤੇ ਭਰਾ ਤੇਰਾ ਤਾਂ ਤੇਰੇ ਨਾਲ ਇੰਨਾ ਪਿਆਰ ਕਰਦਾ ਹੀ ਆ ਉਹ ਚੀਜ਼ ਦਾ ਉਹਨੂੰ ਵੀ ਪਤਾ ਗਾ ਵੀ ਭੈਣਾਂ ਮੇਰੀਆਂ ਮੇਰੇ ਨਾਲ ਕਿੰਨਾ ਕਰਦੀਆਂ ਆ ਠੀਕ ਆ ਨਾ ਅਤੇ ਤੁਹਾਨੂੰ ਵੀ ਇਸ ਚੀਜ਼ ਦਾ ਪਤਾ ਆ ਕਿ ਤੁਸੀਂ ਆਪਣੇ ਭਰਾ ਨਾਲ ਕਿੰਨਾ ਪਿਆਰ ਕਰਦੀਆਂ ਆ ਅਤੇ ਭਰਜਾਈਆਂ ਕਈ ਬਹੁਤ ਚੰਗੀਆਂ ਹੁੰਦੀਆਂ ਹੁਣ ਵੇਖ ਤੇ ਤੂੰ ਜਿੱਦਾਂ ਹੁਣ ਤੈਨੂੰ ਲੈ ਕੇ ਆਉਂਦੀ ਰੱਖੜੀ ਕਿੰਨੀ ਖੁਸ਼ ਹੁੰਦੀ ਆ ਕਿ ਨਹੀਂ ਅਤੇ ਇੱਕ ਉਹ ਆ ਵਿੱਚ ਕਿ ਜਿਹੜੀ ਵਿਚਾਰੇ ਤੁਸੀਂ ਜਾਂਦੀਆਂ ਆ ਅਤੇ ਜਾਣ ਤੋਂ ਪਹਿਲਾਂ ਹੀ ਉਹ ਰੋਕ ਦਿੰਦੀ ਆ ਵੀ ਤੁਸੀਂ ਆਇਓ ਨਾ ਜਾਂ ਰੱਖੜੀ ਨਾ ਲਿਆਇਓ ਅਤੇ ਉਹ ਕਿੰਨੀ ਗਲਤ ਗੱਲ ਆ ਮੈਨੂੰ ਬੜਾ ਸੱਚੀ ਦੁੱਖ ਲੱਗਾ ਇਸ ਚੀਜ਼ ਦਾ ਮੈਂ ਤੈਨੂੰ ਦੱਸ ਨਹੀਂ ਸਕਦੀ ਪਰ ਮੈਂ ਤਾਂ ਤੈਨੂੰ ਪ੍ਰੀਤ ਇਹੀ ਕਹੂੰਗੀ ਕਿ ਤੁਸੀਂ ਜਾਓ ਰੱਖੜੀ ਲੈ ਕੇ ਠੀਕ ਹੈ ਨਾ ਮਾਸੀ ਜੀ ਮੇਰੀ ਗੱਲ ਸੁਣੋ ਤੁਸੀਂ ਤਾਂ ਕਹਿ ਤਾ ਨਾ ਜਾਓ ਹਾਂ ਪਰ ਸਾਨੂੰ ਪੁੱਛ ਕੇ ਵੇਖੋ ਅਗਲੀ ਜਿਹੜੀ ਹੈ ਨਾ ਇੰਨੀਆਂ ਸਾਨੂੰ ਗੱਲਾਂ ਕਰਦੀ ਹੈ ਨਾ ਸਾਨੂੰ ਨਹੀਂ ਮਿਲ ਵਰਤਣ ਦਿੰਦੀ ਸਾਡੇ ਭਰਾ ਦੇ ਨਾਲ ਅਤੇ ਸਾਡੀ ਮਾਂ ਵਿਚਾਰੀ ਉਹ ਵੀ ਵਿਚਾਰੀ ਕੀ ਕਰੇ ਉਹਦੇ ਹੱਥ ਦੇ ਵਿੱਚ ਆਈ ਹਾਂ ਨਹੀਂ ਮਾਂ ਤਾਂ ਵਿਚਾਰੀ ਕੁਛ ਕਰ ਹੀ ਨਹੀਂ ਸਕਦੀ ਪਰ ਮੈਂ ਤਾਂ ਇਹੀ ਕਹੂੰਗੀ ਕਿਉਂਕਿ ਜਾਓ ਤੁਸੀਂ ਜੇਕਰ ਤੁਸੀਂ ਜਾਓਗੇ ਰੱਖੜੀ ਲੈ ਕੇ ਤੂੰ ਜਾਊਂਗੀ ਤੈਨੂੰ ਘਰੋਂ ਤਾਂ ਨਹੀਂ ਮੋੜ ਦੇਣ ਲੱਗੀ ਘਰੋਂ ਤਾਂ ਨਹੀਂ ਮੋੜ ਦਿੰਦੀ ਹਾਂ ਪਰ ਇਹ ਨਾ ਹੁਣ ਭਰਾ ਨੂੰ ਆਪ ਵੀ ਸਮਝਣਾ ਚਾਹੀਦਾ ਨਾ ਕਿ ਇਕੱਲਾ ਉਹਦੀ ਮੰਨੀ ਜਾਂਦਾ ਆਪਣੀ ਭੈਣਾਂ ਵੱਲ ਵੀ ਤਾਂ ਵੇਖਣਾ ਚਾਹੀਦਾ ਹੀ ਹੈ ਨਾ
ਹੁਣ ਆਪਾਂ ਦੋਵੇਂ ਪਾਸੇ ਫਸੇ ਆ ਕੀ ਕਰੀਏ ਕੀ ਨਾ ਕਰੀਏ ਭਰਾ ਵੀ ਫਸ ਜਾਂਦੇ ਆ ਨਾ ਨਾ ਜੇ ਉਹ ਨਾ ਉਹਦੀ ਮੰਨੇ ਦੇ ਘਰ ਚ ਲੜਾਈ ਪੈਂਦੀ ਆ ਇਸੇ ਕਰਕੇ ਆਪਾਂ ਕਿਹਾ ਕਿ ਆਪਾਂ ਕੋਈ ਨਹੀਂ ਆਪਾਂ ਭੈਣਾਂ ਸਾਈਡ ਤੇ ਹੋ ਜੰਨੀ ਆ ਚੱਲ ਫੇਰ ਵੀ ਮਾੜਾ ਚੰਗਾ ਸਾਡੇ ਭਰਾ ਦਾ ਘਰ ਤੁਰਿਆ ਹੀ ਰਵੇ ਭੈਣਾਂ ਨੂੰ ਫੇਰ ਵੀ ਦੁੱਖ ਆਪਣੇ ਭਰਾ ਦਾ ਹੀ ਆਉਣਾ ਵਾ ਨਹੀਂ ਨਹੀਂ ਤੁਸੀਂ ਮੇਰੇ ਮੈਰੀ ਮੰਨੋ ਤੁਸੀਂ ਦੋਵੇਂ ਜਾਣੇ ਰੱਖੜੀ ਲੈ ਕੇ ਜਾਓ ਤੂੰ ਤੇ ਵਿੱਕੀ ਠੀਕ ਆ ਨਾ ਤੁਸੀਂ ਰੱਖੜੀ ਲੈ ਕੇ ਜਾਓ ਕੋਈ ਗੱਲ ਨਹੀਂ ਸਾਰਾ ਕੁਝ ਸਹੀ ਹੋ ਜਾਣਾ ਦੇਖਿਓ ਕੋਈ ਨਹੀਂ ਉਹਨੂੰ ਤੁਹਾਨੂੰ ਮੋੜਨਾ ਨਹੀਂ ਉਹਨੇ ਕੋਈ ਗੱਲ ਨਹੀਂ ਕਰਨੀ ਕੁਛ ਨਹੀਂ ਹੋਣਾ ਤੂੰ ਦੇਖੇ ਸਹੀ ਘਰੇ ਜਾਂਦਿਆਂ ਨੂੰ ਨਹੀਂ ਕੋਈ ਮੋੜਦਾ ਹੁੰਦਾ ਤੁਸੀਂ ਰੱਖੜੀ ਲੈ ਕੇ ਜਾਓ ਕੋਈ ਗੱਲ ਨਹੀਂ ਤੇਰੇ ਵੀ ਮਨ ਦੇ ਵਿੱਚ ਕਿੰਨੇ ਰੀਝ ਚ ਆਇਆ ਹੈ ਨਾ ਹੋਰ ਇਹੀ ਟਾਈਮ ਹੁੰਦੇ ਹਾਂ ਤਾਂ ਹੀ ਕਿਹਾ ਨਾ ਕੋਈ ਨਹੀਂ ਮੈਂ ਕਰਦੀ ਹਾਂ ਗੱਲ ਫਿਰ ਵਿੱਕੀ ਨਾਲ ਵੀ ਤੇ ਆਪਣੀਆਂ ਭੈਣਾਂ ਨੂੰ ਵੀ ਪੁੱਛ ਲੈਂਦੀ ਹਾਂ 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 ਨਹੀਂ ਨਹੀਂ ਤੂੰ ਉਹਨਾਂ ਨੂੰ ਫੋਨ ਕਰ ਮੈਨੂੰ ਤਾਂ ਇਹੀ ਆ ਕਿ ਤੁਸੀਂ ਰੱਖੜੀ ਲੈ ਕੇ ਜਾਓ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਹੁੰਦੀ ਸਮਝ ਜਾਣਾ ਉਹਨੇ ਵੀ ਸਾਰਾ ਕੁਛ ਕੋਈ ਨਾ ਚਲੋ ਮੈਂ ਚਾਹ ਤਾਂ ਦੀ ਸੀ ਕੋਈ ਨਹੀਂ ਜੁੜ ਗਏ ਕੱਪੜੇ ਹਾਂਜੀ ਤੇ ਉਹ ਛੜਾਏ ਹਾਂ ਚੜਾਇਆ ਮਿਲ ਗਈ ਸੀ ਬਸ ਅੱਛਾ ਅੱਛਾ ਚਲ ਵਧੀਆ ਮੈਂ ਕਿਹਾ ਮਾਸੀ ਜੀ ਮੈਨੂੰ ਇੱਕ ਸਲਾਹ ਦੇ ਕੇ ਗਏ ਆ ਕਹਿੰਦੇ ਜੇ ਤੇਰੀ ਭਾਬੀ ਤਾਂ ਨਹੀਂ ਮਿਲ ਵਰਤਨ ਦਿੰਦੀ ਤਾਂ ਕੋਈ ਗੱਲ ਨਹੀਂ ਤਾਂ ਤੁਹਾਨੂੰ ਇੱਕ ਵਾਰੀ ਜਾਣਾ ਚਾਹੀਦਾ ਰੱਖੜੀ ਲੈ ਕੇ ਗੱਲ ਤਾਂ ਉਹਨਾਂ ਦੀ ਵੈਸੇ ਸਹੀ ਆ ਤੂੰ ਚੱਲ ਜਾ ਰੱਖੜੀ ਲੈ ਕੇ ਕਿਹੜਾ ਮੋੜ ਦੇਣ ਲੱਗੇ ਆ ਪਰ ਵਿੱਕੀ ਗੁੱਸਾ ਤਾਂ ਮੈਨੂੰ ਵੀਰ ਦਾ ਵੀ ਹੁੰਦਾ ਨਾ ਜੇ ਉਹ ਨਹੀਂ ਮਿਲ ਵਰਤਨ ਦਿੰਦੀ ਤਾਂ ਚੱਲ ਕੋਈ ਨਹੀਂ ਵੀਰ ਨੂੰ ਤਾਂ ਚਾਹੀਦਾ ਹੀ ਹੈ ਨਾ ਤਾਂ ਨਹੀਂ ਮਨ ਕਰਦਾ ਮੇਰਾ ਜਾਣ ਨੂੰ ਮੈਂ ਤੇਰੀ ਗੱਲ ਸਮਝਦਾ ਹਾਂ ਵੀਰ ਵੀ ਹੁਣ ਤੇਰਾ ਕੀ ਕਰੇ ਇਹੋ ਜਿਹੀ ਤੇਰੀ ਭਾਬੀ ਆ ਮੰਨਣੀ ਪੈਂਦੀ ਆ ਫਿਰ ਕੀ ਕਰਨਾ ਆ ਨਾ ਜਾਂ ਨਾ ਮੰਨੇ ਤਾਂ ਫਿਰ ਘਰ ਦੇ ਵਿੱਚ ਕਲੇਸ਼ ਆ ਇਹੋ ਕੰਮ ਹੀ ਹੁੰਦਾ ਫਿਰ ਹੋਰ ਕੀ ਆ ਉਹ ਤਾਂ ਹੈਗਾ ਹੀ ਆ ਹੁਣ ਸੱਚੀ ਸਮਝ ਨਹੀਂ ਲੱਗਣ ਦੀ ਕੀ ਕਰਾਂ ਕੀ ਨਾ ਕਰਾਂ ਹੁਣ ਉਹ ਦੂਜੀਆਂ ਭੈਣਾਂ ਵੀ ਆਉਂਦੀਆਂ ਵਾ ਕਿ ਰਹਿਣ ਦਿੰਦੇ ਹਾਂ ਜਦੋਂ ਉਹਨੂੰ ਹੀ ਨਹੀਂ ਹੈਗਾ ਧਿਆਨ ਫਿਰ ਬਹੁਤਾ ਜ਼ਿਆਦਾ ਵਾ ਉਹ ਤਾਂ ਤੇਰੀ ਗੱਲ ਸਹੀ ਆ ਪਰ ਫਿਰ ਰਿਸ਼ਤਾ ਟੁੱਟ ਜਾਂਦਾ ਨਾ ਇੱਦਾਂ ਸਾਰੀ ਉਮਰਾਂ ਦਾ ਹੁਣ ਤੇਰੇ ਡੈਡੀ ਵੀ ਇੰਨੀ ਆ ਮੰਮੀ ਤੇਰੀ ਆ ਉਹ ਵੀ ਵਿਚਾਰੀ ਉਹ ਤੈਨੂੰ ਪਤਾ ਹੀ ਕਿੰਨਾ ਕੁ ਕਰਦੀ ਭਾਬੀ ਤੇਰੀ ਉਹਦੇ ਨਾਲ ਜੇ ਮਾੜੇ ਮੋਟਾ ਬੋਲਚਾਲ ਬਣਿਆ ਰਹੂਗਾ ਤਾਂ ਚੱਲ ਮਿਲਣ ਵਰਤਨ ਤਾਂ ਬਣਿਆ ਰਹੂਗਾ ਇਹ ਆ ਨਾ ਤੁਸੀਂ ਤਾਂ ਕਿੰਨੇ ਰਿਸ਼ਤਾ ਡੋੜ ਜਾਣਾ ਇੱਦਾਂ ਤਾਂ ਦੋਵਾਂ ਧਿਰਾਂ ਨੂੰ ਹੋਵੇ ਇੱਕ ਧਿਰ ਕਿੰਨਾ ਕੁ ਚਿਰ ਰਿਸ਼ਤਾ ਬਚਾਈ ਜਾਊਗੀ ਇੱਕ ਜਣੇ ਆਖੀ ਜਾਣਾ ਕਿ ਬਚਾ ਲਈਏ ਰਿਸ਼ਤਾ ਬਚਾ ਲਈਏ ਦੂਜੇ ਜਣੇ ਨੂੰ ਕੋਈ ਪਰਵਾਹ ਹੀ ਨਾ ਹੋਊਗੀ ਤਾਂ ਫਿਰ ਵੇਖ ਲਾ ਫਿਰ ਕਿੱਦਾਂ ਕਰਨੀ ਆ ਮੈਨੂੰ ਸੱਚੀ ਆਪ ਨਹੀਂ ਸਮਝ ਲੱਗਣ ਦੀ ਕੁਛ ਚੱਲ ਜਾ ਤੂੰ ਕੋਈ ਗੱਲ ਨਹੀਂ ਮੈਂ ਤੈਨੂੰ ਛੱਡ ਦਿੰਦਾ ਚੱਲ ਜਾ ਕੋਈ ਨਹੀਂ ਵੇਖੀ ਜਾਊਗੀ ਜਿਹੜੀ ਹੋਊਗੀ ਤੁਸੀਂ ਚਲੋ ਮੇਰੇ ਨਾਲ ਮੈਨੂੰ ਰਹਿਣ ਦੇ ਤੂੰ ਚੱਲ ਜਾ ਆਪੇ ਮੈਂ ਤੈਨੂੰ ਚੜਾ ਆਉਂਦਾ ਠੀਕ ਆ ਚਲੋ ਠੀਕ ਆ ਆਹੋ ਭਾਬੀ ਨੇ ਮਨਾ ਕੀਤਾ ਸੀ ਪਰ ਮੈਂ ਉਹਨਾਂ ਦੇ ਕਹਿਣ 'ਤੇ ਆ ਤੇ ਗਈ ਹਾਂ ਇਹ ਨਾ ਹੋਵੇ ਹੁਣ ਭਾਬੀ ਮੈਨੂੰ ਚੱਜ ਨਾ ਕਵਾਵੇ ਨਾ ਬੇਇੱਜ਼ਤੀ ਜੀ ਨਾ ਹੋ ਜਾਵੇ ਮੇਰੀ ਡਰ ਵੀ ਬੜਾ ਲੱਗਣ ਡਿਆ ਚਲੋ ਕੋਈ ਨਾ ਮੰਮੀ ਨੂੰ ਮਿਲ ਕੇ ਫਿਰ ਚੱਲ ਜੂ ਫਿਰ ਹੋਰ ਕੀ ਕਰਨਾ ਰਘਬੀਰ ਹਾਂਜੀ ਮੰਮੀ ਦਿੰਦਿਆਂ ਦਿੱਤੀਆਂ ਭੈਣਾਂ ਨੇ ਆਉਣਾ ਹੁੰਦਾ ਨਾ ਇਹ ਤਾਂ ਹੈ ਹੀ ਹੁਣ ਤੂੰ ਵੀ ਮੂੰਹ ਚੁੱਕ ਕੇ ਫੋਨ ਲਾ ਦੇਣਾ ਵੀ ਨਾ ਆਇਓ ਉਹ ਮੰਮੀ ਮੈਂ ਤਾਂ ਕਲਾ ਤੋਂ ਡਰਦਾ ਹੀ ਨਹੀਂ ਕਹਿੰਦਾ ਕਿ ਨਾ ਆਇਓ ਹੁਣ ਜੇ ਵਿਚਾਰੀਆਂ ਆ ਜਾਂਦੀਆਂ ਹੁਣ ਦਵਾਈ ਭਾਈ ਨਾਲ ਆ ਜਾਂਦਾ ਉਹਨਾਂ ਦੇ ਹੁੰਦਿਆਂ ਬੇਇੱਜ਼ਤੀ ਕਰਦੇ ਤੇ ਫਿਰ ਕੀ ਪੱਲੇ ਰਹਿਣੇ ਸਾਡੇ ਦੋਵਾਂ ਦੇ ਫਿਰ ਇਹ ਜ਼ਬਰਦਸਤ ਹੋ ਗਈ ਸਾਡੇ ਤੋਂ ਤੇ ਤੁਹਾਨੂੰ ਭੁਲੇਖਾ ਵਾ ਕਿ ਮੂੰਹ ਜੋੜ ਤੇ ਹੈਗੀ ਅੱਗੇ ਜੀ ਮੈਂ ਕੁੜੀਆਂ ਨੂੰ ਕਹਿਣਾ ਤੁਸੀਂ ਰੱਖੜੀ ਬੰਨ ਜਿਆ ਕਰੋ ਆ ਕੇ ਮੰਮੀ ਜੀ ਤੇ ਮੇਰਾ ਹੀ ਬੜਾ ਕਰਦਾ ਸੱਦਣ ਦਾ ਸਤਿ ਸ਼੍ਰੀ ਅਕਾਲ ਮੰਮੀ ਜੀ ਸਤਿ ਸ਼੍ਰੀ ਅਕਾਲ ਲੈ ਪ੍ਰੀਤ ਤੇ ਆ ਗਈ ਆ ਸਤਿ ਸ਼੍ਰੀ ਅਕਾਲ ਜੀ ਠੀਕ ਠਾਕ ਹੋ ਠੀਕ ਠਾਕ ਹਾਂਜੀ ਹਾਂਜੀ ਆ ਜਾ ਬਹਿ ਜਾ ਮੈਂ ਤੇਰੀ ਪਾਣੀ ਦੇਵਾ ਕੋਈ ਨਹੀਂ ਮੰਮੀ ਮੈਂ ਪੀ ਲੈਣੇ ਪਾਣੀ ਹੋਰ ਠੀਕ ਠਾਕ ਸਾਰੇ ਹਾਂਜੀ ਸਭ ਠੀਕ ਠਾਕ ਵਧੀਆ ਤੁਸੀਂ ਤੇ ਭਾਵੇਂ ਫੋਨ ਕੀਤਾ ਸੀ ਨਾ ਪਰ ਮੇਰੇ ਕੋਲ ਮੰਮੀ ਰਿਹਾ ਗਿਆ ਮੇਰਾ ਜੀ ਕੀਤਾ ਕਿ ਮੈਂ ਰੱਖੜੀ ਬੰਨ ਕੇ ਹੀ ਆਵਾਂ ਚੱਲ ਚੰਗਾ ਹੋ ਗਿਆ ਪਰੋਣੇ ਨੂੰ ਮੈਂ ਤੁਹਾਨੂੰ ਪਤਾ ਹੀ ਹੈ ਮੈਂ ਭਾਬੀ ਤੋਂ ਮੈਂ ਡਰਦੀ ਸੀ ਜਾ ਕੇ ਮੈਂ ਕਿਹਾ ਫਿਰ ਕੀ ਪਤਾ ਕਿੱਦਾਂ ਦਾ ਮਾਹੌਲ ਹੋਣਾ ਅੱਗੇ ਆਹ ਚੱਲ ਚੰਗਾ ਕੀਤਾ ਤੂੰ ਅੱਗੇ ਕਰੀ ਵੇਲਾ ਚਲਾਕੋ ਜੀ ਟਲੀ ਨਹੀਂ ਆ ਗਈ ਆ ਕਿੰਨਾ ਮਨਾ ਕੀਤਾ ਸੀ ਪੈਸੇ ਗਰਾਉਣ ਦੇ ਭੁੱਸ ਪਿਆ ਵਾ ਅਤੇ ਉਹ ਕਿੱਥੋਂ ਟਲਦੀਆਂ ਮੱਥਾ ਡੰਮਦੀ ਹੁਣੇ ਦਾ ਪਾਣੀ ਦੇ ਕੇ ਮੂੰਹ ਚੁੱਕ ਕੇ ਤੁਰ ਪੈਂਦੀਆਂ ਗ੍ਰਾਹੀ ਕਰਨ ਸਤਿ ਸ਼੍ਰੀ ਅਕਾਲ ਭਾਬੀ ਜੀ ਸਤਿ ਸ਼੍ਰੀ ਅਕਾਲ ਹੋਰ ਕੀ ਹਾਲ ਚਾਲ ਜੀ ਵਧੀਆ ਠੀਕ ਠਾਕ ਆ ਅਮਰਤ ਤੇ ਗੁਰਮੇਹਰ ਦੋਵੇਂ ਸਕੂਲੇ ਗਏ ਆ ਅੱਛਾ ਅੱਛਾ ਚਲੋ ਭਾਬੀ ਆ ਜਾਓ ਫਿਰ ਰੱਖੜੀ ਬੰਨ ਦਿੰਦੀ ਹਾਂ ਮੈਂ ਵੀਰ ਨੂੰ ਚਲਾ ਗਿਆ ਜੀ ਹਾਂਜੀ
ਮੈਂ ਨਹੀਂ ਇਹਦੀ ਖਾਦਾ। ਚਲੋ ਵੀਰੇ ਆ ਉਹਨਾਂ ਲਈ ਰੱਖ ਲਿਓ ਨਿਆਣੇ ਵਾਲੀ, ਠੀਕ ਆ ਵੀਰੇ ਮੈਂ ਪੈਸੇ ਨਹੀਂ ਲੈਣੇ, ਤੁਸੀਂ ਰਹਿਣ ਦਿਓ ਇੰਨੀ ਖੇਚ ਨਾ। ਉਹ ਥੋੜੀ ਹੀ ਆ ਵੀਰੇ, ਮੈਂ ਨਹੀਂ ਪੈਸੇ ਲੈਣਾ, ਉਹ ਫੜ ਲੈ ਇਸੇ ਕਰਕੇ ਤੇ ਆਈ ਆ। ਅਭੀ ਆਹ ਕੀ ਗੱਲ ਹੋਈ ਭਲਾ, ਮੈਂ ਇਸੇ ਕਰਕੇ ਆਈ ਹਾਂ, ਗੱਲ ਪੈਸਿਆਂ ਦੀ ਨਹੀਂ ਹੁੰਦੀ। ਹੁਣ ਵੇਖੋ ਅੰਮ੍ਰਿਤ ਗੁਰਮੇਹਰ ਆ, ਕੱਲ੍ਹ ਨੂੰ ਤੁਸੀਂ ਗੁਰਮੇਹਰ ਅੰਮ੍ਰਿਤ ਨੂੰ ਰੱਖੜੀ ਨਾ ਬੰਨੂਗੀ ਤਾਂ ਤੁਹਾਨੂੰ ਕਿੰਨਾ ਦੁੱਖ ਲੱਗਣਾ, ਲੱਗਣਾ ਕਿ ਨਹੀਂ ਲੱਗਣਾ। ਮੇਰਾ ਵੀ ਬਸ ਜੀ ਕਰਦਾ ਸੀ ਕਿ ਮੈਂ ਆਪਣੇ ਭਰਾ ਨੂੰ ਜਾ ਕੇ ਰੱਖੜੀ ਬੰਨਾਂ, ਸਾਰੀਆਂ ਭੈਣਾਂ ਆਉਂਦੀਆਂ ਵਾਂ, ਉੱਧਰ ਤੈਨੂੰ ਵੀ ਆਈ, ਇੰਨਾ ਭਾਰੀ ਜਿਹਾ ਚਾਅ ਕੀਤੇ ਆ, ਤੁਹਾਨੂੰ ਵੀ ਰੀਚਾਅ ਕਰਨੇ ਚਾਹੀਦੇ ਆ। ਤਿੰਨਾਂ ਭੈਣਾਂ ਦਾ ਇੱਕੋ ਇੱਕ ਤਾਂ ਸਾਡਾ ਭਰਾ ਵਾ, ਜੇ ਅਸੀਂ ਉਹਨੂੰ ਹੀ ਨਹੀਂ ਮਿਲਣਾ ਵਰਤਣਾ ਤਾਂ ਕੀ ਆ, ਦੱਸੋ। ਉਹ ਤੂੰ ਛੱਡ ਆ, ਫੜ ਆਪਣੇ ਕੋਲ ਰੱਖ। ਨਹੀਂ ਵੀਰੇ ਮੈਂ ਪੈਸੇ ਨਹੀਂ ਰੱਖਣੇ ਹੈਗੇ। ਪ੍ਰੀਤ ਪੈਸੇ ਰੱਖ, ਤੂੰ ਦਿਲ 'ਚ ਕੁਛ ਨਹੀਂ ਇਹੋ ਜਿਹਾ ਸੋਚਣਾ। ਜਿੱਦਣ ਮੇਹਰ ਨੂੰ ਨਾ ਨਾ ਆਉਣ ਦਿੱਤਾ ਉਹਦੇ ਸਹੁਰਿਆਂ ਨੇ ਅੰਮ੍ਰਿਤ ਨੂੰ ਰੱਖੜੀ ਬੰਨਣ, ਫਿਰ ਇਹਨੂੰ ਪਤਾ ਲੱਗੂਗਾ ਵੀ ਰੱਖੜੀ ਕੀ ਚੀਜ਼ ਹੁੰਦੀ ਅਤੇ ਭੈਣ ਭਰਾ ਦਾ ਕੀ ਪਿਆਰ ਹੁੰਦਾ ਹੈ। ਨਾਲੇ ਭਾਬੀ ਇਹਨਾਂ ਦਿਨਾਂ 'ਚ ਤਾਂ ਸਾਰੇ ਭੈਣ ਭਰਾ ਇਕੱਠੇ ਹੁੰਦੇ, ਉੱਦਾਂ ਤਾਂ ਕਿਤੇ ਟਾਈਮ ਹੀ ਨਹੀਂ ਲੱਗਦਾ ਕਿਸੇ ਨੂੰ ਕਿ ਇਕੱਠੇ ਹੋ ਜਾਈਏ, ਕੋਈ ਗੱਲਬਾਤ ਕਰ ਲਈਏ, ਦਿਨ ਤਿਉਹਾਰ 'ਤੇ ਇਕੱਠੇ ਹੋਣਾ ਹੁੰਦਾ ਵਾ। ਚੱਲ ਪ੍ਰੀਤ, ਇਹੋ ਜਿਹੀ ਗੱਲ ਤਾਂ ਮੈਂ ਕਦੀ ਸੋਚੀ ਨਹੀਂ, ਮੈਂ ਹਾਂ ਤਿੰਨ ਤਿੰਨ ਭੈਣਾਂ ਹੈਗੀਆਂ ਵਾ ਅਤੇ ਤਿੰਨਾਂ ਤਿੰਨਾਂ ਦਾ ਖਰਚਾ ਹੋ ਜਾਂਦਾ ਵਾ, ਮੈਂ ਤਾਂ ਕਰਕੇ ਇਹ ਗੱਲ 'ਚ ਹਿੱਸੀ ਵੱਟਦੀ ਸੀ। ਭਾਬੀ ਗੱਲ ਖਰਚੇ ਦੀ ਨਹੀਂ ਆ, ਉੱਥੇ ਕੀ ਆ ਤੁਸੀਂ ਸਾਨੂੰ ਕੁਛ ਵੀ ਨਾ ਦਿਓ, ਸਾਨੂੰ ਆਉਂਦੇ ਨੂੰ ਭਾਵੇਂ ਪਾਣੀ ਵੀ ਨਾ ਪੁੱਛੋ, ਸਾਨੂੰ ਉਹ ਚੀਜ਼ ਦਾ ਨਹੀਂ ਦੁੱਖ ਲੱਗਣਾ। ਸਾਨੂੰ ਇਹ ਕਿ ਚੱਲ ਸਾਡੇ ਭੈਣ ਭਰਾ ਵਾ, ਚੱਲ ਆਪਾਂ ਆਈਏ ਜਾਈਏ ਜਾਓ, ਜੇ ਤੁਸੀਂ ਸਾਨੂੰ ਰੱਖੜੀ ਨਾ ਵੀ ਬੰਨਣ ਦਿਓਗੇ ਨਾ, ਸਾਡੇ ਲਈ ਤਾਂ ਸਾਡਾ ਭਰਾ ਅਸੀਂ ਉਹ ਰਹਿਣਾ ਨਾ, ਭਾਵੇਂ ਆਪਾਂ ਉੱਥੇ ਘਰ ਬੈਠੀਆਂ, ਆਪਾਂ ਦਵਾਵਾਂ ਤਾਂ ਆਪਣੇ ਭਰਾ ਲਈ ਮੰਗਣੀਆਂ ਨਾ ਕਿ ਸਾਡਾ ਭਰਾ ਸੁਖੀ ਸਾਂਦੀ ਆਪਣੇ ਘਰ ਵਸੇ ਰਸੇ ਜਿੱਦਾਂ ਭਰਾਵਾਂ ਦਾ ਪਤਾ ਕਿੰਨਾ ਪਿਆਰ ਹੁੰਦਾ ਆ। ਚਲੋ ਬਾਬਾ ਹੁਣ ਤੁਸੀਂ ਆਇਆ ਕਰੋ ਅਤੇ ਦੂਜੀਆਂ ਨੂੰ ਵੀ ਮੰਮੀ ਫੋਨ ਕਰ ਲਓ ਵੀ ਹੋ ਜਾਣ। ਹੁਣ ਤੈਨੂੰ ਸੋਝੀ ਆ ਗਈ ਹੈ ਨਾ? ਨਹੀਂ ਫਿਰ ਮੈਨੂੰ ਇਹ, ਮੈਂ ਤਾਂ ਇਹੋ ਹੀ ਆਉਂਦੀ ਰਹੀ ਵੀ ਐਵੇਂ ਫਜ਼ੂਲ ਖਰਚਾ ਵਾ, ਜਾਣ ਕੇ ਪੈਸੇ ਇੰਨੇ ਇੰਨੇ ਖਰਚੇ। ਉਹ ਤਾਂ ਚਲੋ ਅਸੀਂ ਆਪ ਹੀ ਫਜ਼ੂਲ ਖਰਚੇ ਵੱਲ ਨੂੰ ਤੁਰ ਪਏ ਆ, ਉਹ ਹੀ ਦੇ ਦੇਈਦਾ ਆ ਅਤੇ ਮੱਥੇ ਵੱਟ ਨਹੀਂ ਪਾਈਦਾ ਧੀਆਂ ਭੈਣਾਂ ਨੂੰ, ਖੁਸ਼ ਹੋ ਕੇ ਮਿਲੀਦਾ ਆ। ਚਲੋ ਮੈਂ ਮੰਮੀ ਉਹਨਾਂ ਨੂੰ ਫੋਨ ਕਰਦਾ, ਜੋ ਸਰਦਾ ਬਣਦਾ ਫਿਰ ਉਹਨਾਂ ਨੂੰ ਦੇ ਦਾਂਗੇ। ਕੋਈ ਨਹੀਂ ਤੂੰ ਆਪੇ ਕਰ ਉਹਨਾਂ ਨੂੰ ਫੋਨ, ਵੇਖੀ ਕਿੱਡੀਆਂ ਖੁਸ਼ ਹੁੰਦੀਆਂ। ਚਲੋ ਫਿਰ ਮੈਂ ਚਾਹ ਬਣਾਉਂਦੀ ਹਾਂ। ਸਮਝ ਗਈ ਉਹਦਾ ਗੱਲ ਨੂੰ ਝਾਟੀ ਹੈ ਨਾ? ਨਹੀਂ ਸਮਝ ਗਈ, ਹੁਣ ਇਹਨੂੰ ਸਮਝ ਆ ਗਈ ਨਾ ਵੀ ਮੇਰੀ ਕੁੜੀ ਨਾ ਵੀ ਇਹੋ ਕੁਝ ਹੀ ਹੋਣਾ ਆ। ਜਦੋਂ ਆਪਣੇ ਧੀਆਂ ਪੁੱਤਾਂ ਦੇ ਆਵੇ ਨਾ ਗੱਲ, ਫੇਰ ਹੀ ਸਮਝ ਲੱਗਦੀ, ਸਮਝ ਲੱਗਦੀ, ਤਾਂ ਹੀ ਨਾ ਮੈਂ ਇਹਦੇ ਕੰਨਾਂ ਦੇ ਪਰਦੇ ਖੋਲ੍ਹੇ ਆ ਵੀ ਤੈਨੂੰ ਕੱਲ੍ਹ ਨੂੰ ਪਤਾ ਲੱਗੂਗਾ, ਫੇਰ ਵੇਖੀ ਦਿਲ 'ਤੇ ਕੀ ਬੀਤਦੀ ਹੈ। ਮੰਮੀ ਮੈਂ ਕਰਤਾ ਉਹਨਾਂ ਨੂੰ ਵੀ ਫੋਨ। ਚੱਲ ਬਹੁਤ ਵਧੀਆ ਕੀਤਾ, ਹੁਣ ਆ ਗਈ ਨਾ ਤੈਨੂੰ ਸਮਝ, ਹੁਣ ਮੰਮੀ ਪਤਾ ਲੱਗ ਗਿਆ ਵੀ ਦਾਨ ਪੁੰਨ ਕਰਨਾ ਹੀ ਚਾਹੀਦਾ। ਮੇਰੀਆਂ ਵੀ ਤਾਂ ਚਾਰ ਨਨਾਣਾਂ ਸੀ ਨਾ, ਮੈਂ ਵੀ ਜੇ ਗਰੀਬੀ ਦਾਵਾ ਸੀ ਤਾਂ ਉਹਨਾਂ ਨੂੰ ਉੱਦਾਂ ਦਾ ਹੀ ਮਿਲ ਲਈਦਾ ਸੀ, ਅਤੇ ਜੇ ਬਹੁਤਾ ਹੋਵੇ ਤਾਂ ਬਹੁਤਾ ਧੀਆਂ ਨੂੰ ਦੇ ਦਿਉ। ਸਿਆਣਿਆਂ ਸੱਚ ਹੀ ਕਿਹਾ ਆ ਵੀ ਕੋਠੇ ਨੂੰ ਪਰਨਾਲਾ ਜ਼ਰੂਰ ਚਾਹੀਦਾ, ਜੇ ਉਹਦਾ ਪਾਣੀ ਥੱਲੇ ਨਾ ਜਾਊਗਾ ਤਾਂ ਉਹਨੇ ਵੇਚੀ ਪੈਣਾ ਨਾ, ਜੇ ਧੀਆਂ ਪੁੰਨ ਦਾ ਨਾ ਨਾ ਕਰਾਂਗੇ ਅਤੇ ਜੇ ਰਿਜਕ ਆਇਆ ਵੀ ਘਰੋਂ ਦੌੜ ਜਾਣਾ ਆ। ਅਤੇ ਇਸ ਤੋਂ ਗਾਹ ਤੋਂ ਮੈਂ ਤੈਨੂੰ ਇਹ ਮੱਤ ਦਿੰਦੀ ਹਾਂ ਵੀ ਹੋਰ ਵੀ ਕਿਸੇ ਨੂੰ ਦੱਸਦੀ ਵੀ ਹਮੇਸ਼ਾ ਹੀ ਧੀਆਂ ਭੈਣਾਂ ਦੀ ਇੱਜ਼ਤ ਕਰੋ ਅਤੇ ਦਿਓ ਉਹਨਾਂ ਨੂੰ ਜੋ ਸਰਦਾ ਬਣਦਾ ਵਾ, ਕੋਈ ਗੱਲ ਨੀ। ਜੇ ਮਤਲਬ ਕਿ ਆਪਾਂ ਟੁੱਟਦੇ ਟੁੱਟਦੇ ਟੁੱਟ ਹੀ ਜਾਣਾ, ਏਦਾਂ ਇੱਕ ਜਣਾ ਮਨਾਉਣ ਵਾਲਾ ਹੋਵੇ ਜੇ ਇੱਕ ਜਣਾ ਗੁੱਸੇ ਵਾਲਾ, ਜੇ ਦੂਜਾ ਜਣਾ ਮਨਾਉਣ ਵਾਲਾ ਵਾ ਤੇ ਫੇਰ ਹੀ ਪਿਆਰ ਬਣਿਆ ਰਹਿਣਾ ਨਾ, ਇੱਦਾਂ ਤੇ ਆਪਾਂ ਵੱਖਾ ਹੀ ਹੋ ਜਾਣਾ ਝਾਟੀ। ਵੱਧ ਤੋਂ ਵੱਧ ਇਹਨਾਂ ਨਾਲ ਪਿਆਰ ਕਰਿਆ ਕਰ, ਚਲੋ ਚਾਹ ਚੁਕਾਇਆ ਛੇਤੀ ਬਣਾ ਕੇ।